ਹੈਰੀ ਮਿੱਟੀ ਕੇ ਸਿੱਧਾ ਫੌਜੀ ਨੂੰ ਫੋਲੋ ਕਰਦਾ। ਮੈਂ ਸਰਦਾਰ ਗੁਰਜੀਤ ਸਿੰਘ, ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਧਾਂਗਰਾ, ਮੇਰੇ ਨਾਲ ਸਾਡੇ ਚਾਚਾ ਜੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਹਰਦੀਪ ਬਿੱਟਾ ਜੀ, ਔਰ ਸਾਰੀ ਹੀ ਕਾਂਗਰਸ ਕਮੇਟੀ ਦੀ ਟੀਮ ਪੂਰੀ ਮਜ਼ਬੂਤੀ ਦੇ ਨਾਲ ਜੋ ਇਹ ਸਹਿਕਾਰੀ ਸਭਾ ਦੀ ਚੋਣ ਅੱਜ ਜਿੱਤੇ ਹਾਂ, ਇਹ ਸਾਰੀ ਹਾਈਕਮਾਂਡ ਜੀ ਦੇ, ਬਿੱਟੂ ਜੀ ਦੇ ਔਰ ਹਲਕਾ ਵਿਧਾਇਕ ਕੁਲਦੀਪ ਸਿੰਘ ਬੈਜ ਜੀ ਦੇ ਯਤਨਾਂ ਸਦਕੇ ਅਸੀਂ ਜਿੱਤੇ ਹਾਂ। ਔਰ ਆਉਣ ਵਾਲੀ 2019 ਦੀ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਪਾਰਟੀ ਨੂੰ ਹੋਰ ਮਜ਼ਬੂਤੀ ਵੱਲ ਲੈ ਕੇ ਜਾਵਾਂਗੇ, ਔਰ ਦੈਨ ਰਾਤ ਮਿਹਨਤ ਕਰਕੇ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਆਉਣ ਵਾਲੀਆਂ ਇਲੈਕਸ਼ਨਾਂ, ਸਰਪੰਚੀ ਦੀਆਂ, ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਕਾਂਗਰਸ ਪਾਰਟੀ ਨੂੰ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਹਾਈਕਮਾਂਡ 'ਤੇ ਪਾਵਾਂਗੇ। ਔਰ ਹਲਕਾ ਵਿਧਾਇਕ ਦਾ ਔਰ ਅਤੇ ਸਰਦਾਰ ਸਾਡੇ ਐਮ ਪੀ ਰਮਜੀਤ ਸਿੰਘ ਬਿੱਟੂ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੀ ਪਿੱਠ 'ਤੇ ਖੜ੍ਹੇ ਆ, ਹਰ ਵਕਤ ਖੜ੍ਹੇ ਆ ਔਰ ਪਿੰਡ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਔਰ ਸੈਂਟਰ ਤੋਂ ਬਹੁਤ ਵੱਡੀ ਗ੍ਰਾਂਟ ਜੋ ਬਿੱਟੂ ਜੀ ਦੇ ਅਤੇ ਹਲਕਾ ਵਿਧਾਇਕ ਦੇ ਯਤਨਾਂ ਸਦਕੇ ਮਨਜ਼ੂਰ ਹੋਈ ਆ, ਅਸੀਂ ਉਸ ਚੀਜ਼ ਦਾ ਵੀ ਪਾਰਟੀ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਮੈਂ ਹਰਦੀਪ ਸਿੰਘ ਬਿੱਟਾ, ਆਪਣੇ ਸੀਨੀਅਰ ਮੀਤ ਪ੍ਰਧਾਨ ਕਾਂਗਰਸ ਦਿਹਾਤੀ ਲੁਧਿਆਣਾ ਤੋਂ, ਅਤੇ ਅੱਜ ਸਾਡੇ ਬੇਰਕਾ ਆਪਣੇ ਸੋਸਾਇਟੀ ਦੀ ਦੁੱਧ ਉਤਪਾਦਕ ਦੀ ਚੋਣ ਹੋਈ ਆ, ਉਹਦੇ ਵਿੱਚ ਅਸੀਂ ਮਨਜੀਤ ਸਿੰਘ ਨੂੰ ਪ੍ਰਧਾਨ ਅਤੇ ਬੂਟਾ ਸਿੰਘ ਨੂੰ ਮੀਤ ਪ੍ਰਧਾਨ, ਅਤੇ ਬਾਕੀ ਸਾਡੇ ਮੈਂਬਰ ਨੇ, 5 ਮੈਂਬਰ ਸਾਹਿਬਾਨ, ਅਤੇ ਉਹ ਸਾਡੇ ਮੈਂਬਰ ਨੇ। ਅਤੇ ਸਾਡੀ ਅੱਜ ਬਹੁਤ ਦੇਰ ਤੋਂ ਆਪਣੇ ਸਾਡੇ ਅਸੀਂ ਕਾਬਜ ਹੋਏ ਹਾਂ ਸੋਸਾਇਟੀ 'ਤੇ, ਸਾਡੀ ਸਰਕਾਰ ਸਾਡੇ ਨਾਲ ਆ, ਅਤੇ ਸਾਡੇ ਐਮ ਪੀ ਸਾਹਿਬ ਅਤੇ ਆਪਣੇ ਬੈਜ ਸਾਹਿਬ, ਅਤੇ ਅਸੀਂ ਸਾਰੇ ਪਾਰਟੀ ਦਾ ਧੰਨਵਾਦ ਕਰਦੇ। ਨੌ ਮੈਂਬਰਾਂ ਦੀ ਕਮੇਟੀ ਚੁਣੀ ਗਈ, ਜਿਨ੍ਹਾਂ ਵਿੱਚੋਂ ਇੱਕ ਪ੍ਰਧਾਨ, ਇੱਕ ਮੀਤਪੁਰ ਸਮੇਂ ਤੋਂ ਜਿਨ੍ਹਾਂ ਦਾ ਕਾਬਜ ਸੀਗੀ, ਉਹਨਾਂ ਤੋਂ ਕਾਂਗਰਸ ਪਾਰਟੀ ਨੇ ਅੱਜ ਆਪਣੀ ਕਮੇਟੀ। ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਪਾਰਟੀ ਹੋਰ ਮਜ਼ਬੂਤੀ ਵੱਲ ਵੱਧ ਰਹੀ ਹੈ। ਸਰਦਾਰ ਰਮਜੀਤ ਸਿੰਘ ਬਿੱਟੂ ਚੁਣੀ ਗਈ ਹੈ, ਉਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ ਹਾਈਕਮਾਂਡ ਨੂੰ ਪੂਰੀ ਨੂੰ, ਔਰ ਵਿਸ਼ਵਾਸ ਦਿਵਾਉਂਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਰਾ ਅਪਗ੍ਰੇਡ ਕਰਾਂਗੇ।